सो डिपार्टमेंट ऑफ होमलैंड सिक्योरिटी पब्लिक चार्ज रूल लैके आ रही है 23 दिसंबर, तो उसके उत्ते गल आपां करदे आ। जी पर उस तो जी पहला आपां अटॉर्नी टेकियाना जी देखिए बॉर्डर का क्राइसिस, ये रौला आपां चिर तो जिहड़ा सुणदे आ रहे हैं। इत्थे पिछले पिछे जे सूबिया ने कंटेनरां दे नाल बॉर्डर जिहड़ा वो बनाता, ग्रेग एबट पिछले दिनों कह रहे थे भी बाइडन सरकार कुछ करे ना करे, असी तो हुण कार्टल्स के पिछे जिहड़ा वो जाना आ, इस नूं असी आप जिहड़ा हुण नजिठणा आ। सो ये पोलिटिकली फिर चार्ज हो रहा है मुद्दा दुबारा। पोलिटिकली चार्ज हो रहा हुण। जिदा जिहड़ी तां रिफॉर्म वाली गल सी, इमीग्रेशन रिफॉर्म वाली, उह तां डेड हुण क्योंकि कांग्रेस हुण तां सैशन भी इहनां दे खतम हो गए। ते हुण जिहड़ा मुद्दा उह इही है कि रोकणा किदां इहनां नूं, लोकी बहुत आ गए आ। सो देखदे हुण इमीग्रेशन दा इलैक्शन टाइम दे विच किहड़ी डायरेक्शन लैंदा मुद्दा। जी ते बीते दिनों मैं देख रहा सीगा वी ये यूनाइटेड फार्म वर्कर्स दा काम करने वाले जिहड़े खेतीबाड़ी दे विच हैगे आ, जिहड़े अनडाकूमेंटेड आ बेसिकली, ओह पहुंचे हुए आ वाशिंगटन डीसी च। कुछ सैनेटर्स भी मिल रहे आ उन्हां दे नाल, ओह भी चाहुंदे आ भी जिहड़े फार्म बिल वाली जिहड़ी शुरुआत च बाइडन प्रशासन ने गल कीती सीगी भी जी उधर नूं गल तुरे। तुहानूं लगदा है भी कोई उस दे विच वजन पै सकूगा, कुछ गल बन सकूगी, या ये बस पोलिटिकल बॉल दे वांगू ही रहूगा? पोलिटिकल दे वांगे रहना भाजी, मैनूं नहीं लगता कोई भी उम्मीद कीती जा सकदी है ना को। उदा है कि बाइडन होना ने यह है कि अपने लेवल ते जिन्ना कर सकते ही कीता भी इन्होंने, ते अपने वालों तो इन्होंने इमीग्रेशन रिफॉर्म वगैरह भी कुछ कीता सीगा, पर इदां है कि बिना सहमति दे उन्हां दे मेजोरिटी वोट तो बिना कुछ नहीं हो सकता। तो अपने वालों ने जरूर किया, तो जो नहीं कर पाए उन्होंने छोटिया मोटिया चेंजेस, जोड़े कई डिसीजन भी आप जो डिस्कस किए कि वापस लैके उन्होंने रिवर्स करके कोरोनाडो का, जिदा आपने केस किया पहले डिस्कस, जी तो काफ़ी सारे केस जोड़े उन्हें कैस्ट्रोटम वगैरह जोड़े अटर्नी जनरल ने रिवर्स करते थे। सो काफ़ी कह लो कि एक तरह का पॉजिटिव गवर्नमेंट ही सी, इमीग्रेंट्स के फायदे की गल करती सी, पर जिदा के सानू हुण रिफॉर्म चाहिए, जोड़े बंदे पुराने टंगे हुए आ जां किसान वाले आ खेतीबाड़ी वाले आ, वो फिर वड्डे लेवल दियां थोड़ी चीज़ां हो जांदियां, वो चमत्कारी कोई होगा जो मेजोरिटी च जे कोई जित्तूगा फिर ही गल। जी इवन अपने जिहड़ी आही हुणे इलैक्शन जिहड़ी आई सी, तां अपने कहिंदे सीगे कि शायद रिपब्लिकनां ने क्लीन स्वीप कर लेनी है, पर तुसीं देख्या होणा कि किन्नी क्लोज जिहड़ी अपनी डेमोक्रेट्स ते रिपब्लिकनस दी किन्नी ज़्यादा क्लोज जिहड़ी सीगी फाइट जिहड़ी चली सीगी। सो जिहड़ा रिफॉर्म आ उह तां ही आऊगा जे एक पार्टी नूं मेजोरिटी वोट जे मिल जावे, ते फिर उह अपने हिसाब किताब मुताबिक इमीग्रेशन नूं कहे कि फिक्स करना। जी ते जिस दे अजे कोई नेड़ले भविख दे विच कोई बहुते आसार नहीं जिहड़े नजर आ रहे, पोलिटिकली कोई इदां दी चीज़ है नहीं है भी एक जना कोई तगड़ी स्वीप जिहड़ी उह लै के अगे जित जाऊगा। हाँ जी हुण 2024 च वेखांगे की हुंदा आ, 2 साल हुण बस ये बयान बाजियां सुनन दे लई तुसीं रेडी रहो, हाँ लोकां जी नूं पोलिटिकली चार्ज इन्हां ने करदे रहना आ। सो जी डिपार्टमेंट ऑफ होमलैंड सिक्योरिटी दे पब्लिक चार्ज दे रूल नूं लै के जे उह गल करिए, की है जी इस बार ये भी पब्लिक चार्ज का भी जी गेंद जी बनी पई आ। पहलों कहिंदे भी तुहानूं ग्रीन कार्ड नहीं देना या वो नहीं करन देना, फिर इन्हां ने ढिल जी दित्ती है, हुण इस फाइनल रूल दे विच की है पब्लिक चार्ज नूं लैके? सो पब्लिक चार्ज का रूल यह सीगा कि जिहड़े तां साडे नाल जुड़े हुए आ 2-3 सालां तों, पिछलियां तों आपां देखिआ कि इह च वी पोजीशन बड़ी फ्लिप फ्लॉप हुंदी है, ते ट्रंप एडमिनिस्ट्रेशन ने आके कहा सी कि टंग दो सारे नूं कि जिहड़ा पब्लिक चार्ज रूल लिया उहनूं सिधे कह दो कि तू एलिजिबल नहीं हैगा, ते डेफिनेशन ही उहनां ने जिहड़ी कह लो चेंज करती सी। ते फिर इत्थे लिटिगेशन भी कई वारी हुई, कोर्ट दे विच वी इह पहुंचिआ, ते फॉर्म भी विच उहनां ने अपडेट करते सीगे कि नवीं इनफॉर्मेशन दे हिसाब नाल इनफॉर्मेशन भरो। ਤੇ ਹੁਣ ਕੀ ਸੀਗਾ ਕਿ ਦਸੰਬਰ 23, 2022 ਦੇ ਵਿੱਚ ਇਹ ਰੂਲ ਜਿਹੜਾ ਉਹ ਲਾਗੂ ਹੋਣਾ, ਫਾਈਨਲ ਰੂਲ ਜਿਹੜਾ ਆਪਾਂ ਇਹਦੇ ਬਾਰੇ ਗੱਲ ਕਰ ਚੁੱਕੇ ਆਪਣੇ ਸ਼ੋਅ ਤੇ, ਤਾਂ ਹੁਣ ਆਪਾਂ ਸਿੱਧੇ ਗੱਲ ਕਰਾਂਗੇ ਕਿ ਰੂਲ ਹੈ ਕੀ ਆ। ਜੀ ਦਸੰਬਰ 23, 2022 ਤੋਂ ਬਾਅਦ ਜਿਹੜੇ ਪਹਿਲਾਂ ਤਾਂ ਜਿਹਨਾਂ ਨੇ ਜਿਹੜੀ ਕਿ ਕੱਲ੍ਹ ਨੂੰ ਆ, ਸੋ ਜਿਹੜੇ ਆਪਣੇ 485 ਜਿਹੜੀ ਐਪਲੀਕੇਸ਼ਨ ਆ ਗ੍ਰੀਨ ਕਾਰਡ ਐਪਲੀਕੇਸ਼ਨ, ਜਿਹਨਾਂ ਦੀ ਵੀ ਭਰ ਰਹੇ ਆ ਪੈਰਾਲੀਗਲ ਭਰਾ ਭੈਣ ਕੋਈ ਜੇ ਸੁਣ ਰਿਹਾ, ਤਾਂ ਉਹ ਵਾਲੀ ਐਪਲੀਕੇਸ਼ਨ ਤੁਹਾਡੀ ਰਿਜੈਕਟ ਕਰ ਦੇਣੀ। ਸੋ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਤੁਹਾਨੂੰ ਹੁਣ ਗ੍ਰੀਨ ਕਾਰਡ ਦੀ ਆਪਣੀ ਜਿਹੜੀ ਐਪਲੀਕੇਸ਼ਨ ਆ ਉਹ ਚੇਂਜ ਕਰਨੀਆਂ ਪੈਣੀਆਂ, ਨਵੇਂ ਵਾਲੇ ਫਾਰਮ ਜਿਹੜੀ ਉਹਨਾਂ ਦੀ ਐਡੀਸ਼ਨ ਆ ਉਹਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਫਾਈਲ ਕਰਨਾ ਪੈਣਾ। ਇਹਦੇ ਵਿੱਚ ਉਹਨਾਂ ਨੇ ਪਬਲਿਕ ਚਾਰਜ ਵਾਲੇ ਫਿਰ ਜਿਹੜੀ ਇਨਫੋਰਮੇਸ਼ਨ ਸੀਗੀ ਦੁਬਾਰਾ ਮੰਗੀ ਹੈ। ਸੋ ਜਿਹੜਾ ਫਾਈਨਲ ਰੂਲ ਆ ਮੇਰੇ ਹਿਸਾਬ ਨਾਲ ਵਧੀਆ ਰੂਲ ਆ, ਇਹ ਕਲੈਰੀਫਿਕੇਸ਼ਨ ਦਿੰਦਾ ਕਿ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਉਹ ਕਿਹੜੇ ਹਿਸਾਬ ਨਾਲ ਪਬਲਿਕ ਚਾਰਜ ਦਾ ਰੂਲ ਜਿਹੜਾ ਅਪਲਾਈ ਕਰੂਗਾ। ਸੋ ਪਬਲਿਕ ਚਾਰਜ ਹੈ ਕਿ ਪਬਲਿਕ ਚਾਰਜ, ਪਬਲਿਕ ਦਾ ਮਤਲਬ ਹੁੰਦਾ ਲੋਕਾਂ ਦਾ ਪੈਸਾ, ਚਾਰਜ ਦਾ ਮਤਲਬ ਕਿ ਤੁਸੀਂ ਖਰਚਾ ਕਰਾ ਰਹੇ ਪਬਲਿਕ ਦੇ ਪੈਸੇ ਦਾ, ਸਰਕਾਰੀ ਟੈਕਸ ਪੇਅਰ ਮਨੀ ਦਾ ਤੁਸੀਂ ਖਰਚਾ ਕਰਾ ਰਹੇ ਹੋ। ਸੋ ਉਹਨਾਂ ਨੂੰ ਕਾਇੰਡ ਆਫ ਉਹ ਵਾਲੇ ਇਮੀਗ੍ਰੈਂਟ ਚਾਹੀਦੇ ਜਿਹੜੇ ਆ ਕੇ ਦੇਸ਼ ਦੇ ਵਿੱਚ ਐਡ ਕਰਨ, ਆ ਕੇ ਇੱਥੇ ਬੈਨੀਫਿਟ ਲੈਣ ਜਾਂ ਪਬਲਿਕ ਤੇ ਬਰਡਨ ਬਣਨ। ਇਹ ਇਹਨਾਂ ਦੀ ਫਾਈਟ ਜਿਹੜੀ ਹਮੇਸ਼ਾ ਰਹੀ ਆ, ਈਵਨ ਜਿਹਨਾਂ ਦੇ ਆਪਣੇ ਸਿਟੀਜ਼ਨ ਵਗੈਰਾ ਉਹਨਾਂ ਦੇ ਲਈ ਵੀ ਫਾਈਟ ਰਹਿੰਦੀ ਹੈ ਕਿ ਇੱਕ ਸਕੂਲ ਆਫ ਥਾਟ ਹੈਗਾ ਕਿ ਜਿਹੜੀ ਸਟੇਟ ਆ
ਉਹ ਵੈਲਫੇਅਰ ਤੇ ਐਕਸਪੈਂਸਿਵ ਸਟੇਟ ਹੋਣੀ ਚਾਹੀਦੀ, ਸੋਸ਼ਲਿਸਟ ਮਾਡਲ ਹੋਣਾ ਚਾਹੀਦਾ ਕਿ ਲੋਕਾਂ ਨੂੰ ਫ੍ਰੀ ਸਭ ਕੁਛ ਮਿਲੇ, ਤੇ ਇੱਕ ਜਿਹੜਾ ਸਕੂਲ ਆਫ ਥਾਟ ਉਹ ਹੈਗਾ ਕਿ ਇੱਥੇ ਸਾਰੇ ਕੰਮ ਕਰਨ ਆਉਂਦੇ ਆ, ਕਿ ਜਿਹੜੇ ਫ੍ਰੀ ਭਾਲਦੇ ਆ ਉਹਨਾਂ ਤੋਂ ਮੈਂ ਨਫ਼ਰਤ ਕਰਦਾ ਤੇ ਮੈਂ ਉਹਲੀ ਪਾਰਟੀ ਆ ਉਹਲੇ ਏਜੰਡੇ ਨੂੰ ਵੋਟ ਨਹੀਂ ਕਰਨਾ। ਸੋ ਇਹ ਦੋ ਜਿਹੜੇ ਜਿੱਦਾਂ ਕਿ ਗਨ ਐਂਟੀ ਗਨ ਵਾਲਾ, ਅਬੋਰਸ਼ਨ ਐਂਟੀ ਅਬੋਰਸ਼ਨ ਵਾਲਾ, ਤੇ ਇਹ ਵੀ ਜਿਹੜੇ ਪਬਲਿਕ ਚਾਰਜ ਦੇ ਰੂਲ ਆ, ਇੱਥੇ ਵੀ ਜਿਹੜਾ ਡਿਬੇਟ ਆ ਇੱਕ ਆਈਡੀਓਲੋਜੀਕਲ ਡਿਬੇਟ ਜਿਹੜਾ ਬਣਿਆ ਹੋਇਆ। ਹੁਣ ਕੀ ਸੀਗਾ ਕਿ ਓਬਵੀਅਸਲੀ ਜਿਹੜੇ ਡੈਮੋਕ੍ਰੈਟਸ ਆ ਉਹ ਜ਼ਿਆਦਾ ਇਮੀਗ੍ਰੈਂਟ ਇਮੀਗ੍ਰੇਸ਼ਨ ਚਾਹੁੰਦੇ ਆ, ਤੇ ਜਿਹੜਾ ਪਬਲਿਕ ਚਾਰਜ ਵਾਲਾ ਰੂਲ ਆ ਉਹ ਇਮੀਗ੍ਰੈਂਟਾਂ ਦੇ ਰਾਹ 'ਚ ਰੁਕਾਵਟ ਆ, ਕਿਉਂਕਿ ਉਹ ਕਹਿੰਦੇ ਕਿ ਜਿਹੜਾ ਬੰਦਾ ਆਪਣੇ ਆਪ ਨੂੰ ਅਫੋਰਡ ਨਹੀਂ ਕਰ ਸਕਦਾ ਉਹਨੂੰ ਇੱਥੇ ਦਾ ਗ੍ਰੀਨ ਕਾਰਡ ਜਾਂ ਇੱਥੇ ਦੀ ਫੈਸਿਲਿਟੀਜ਼ ਨਹੀਂ ਦੇਣੀਆਂ ਚਾਹੀਦੀਆਂ। ਸੋ ਜਿਹੜਾ ਹੁਣ ਇਹਨਾਂ ਨੇ ਰੂਲ ਆ ਤਾਂ ਕਰਕੇ ਪਾਸ ਕੀਤਾ ਕਿ ਪੋਜੀਸ਼ਨ ਬੜੀ ਫਲਿਪ ਫਲੋਪ ਹੋ ਰਹੀ ਸੀਗੀ, ਸੋ ਇਹਨਾਂ ਨੂੰ ਲੱਗਿਆ ਕਿ ਜੇ ਰੂਲ ਪਾਸ ਕਰ ਦਿੰਦੇ ਆ ਤਾਂ ਥੋੜ੍ਹੀ ਜਿਹੀ ਕਲੈਰਟੀ ਮਿਲੂਗੀ, ਅਤੇ ਜੇ ਨਵੀਂ ਸਰਕਾਰ ਆ ਕੇ ਰੂਲ ਨੂੰ ਤੋੜਦੀ ਵੀ ਆ ਤਾਂ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਨਵੀਂ ਰੂਲ ਮੇਕਿੰਗ 'ਚ, ਉਹਨਾਂ ਨੂੰ ਰੀਜ਼ਨ ਦੇਣਾ ਪੈਣਾ, ਕੋਰਟ ਦੇ ਵਿੱਚ ਜਾਣਾ ਪੈਣਾ ਜਾਂ ਕਾਂਗਰਸ ਨੂੰ ਰਲ ਕੇ ਪਾਸ ਕਰਨਾ ਪੈਣਾ। ਸੋ ਇੱਕ ਤਰ੍ਹਾਂ ਇਹ ਵਧੀਆ ਗੱਲ ਆ ਇਮੀਗ੍ਰੈਂਟਸ ਲਈ, ਪਰ ਇਹ ਰੂਲ ਹੈਗੀ ਆ ਇਹ, ਇਹਦੇ ਵਿੱਚ ਸਰਕਾਰ ਇਹ ਕਹਿੰਦੀ ਹੈ ਕਿ ਆਪਾਂ ਜਿਹੜਾ ਬੰਦਾ ਆ ਰਿਹਾ ਆਪਾਂ ਉਹਦੀ ਉਮਰ ਦੇਖਣੀ ਕਿ ਉਮਰ ਕਿੰਨੀ ਆ, ਜੇ ਤਾਂ ਯੰਗ ਆ ਮਤਲਬ ਕਿ ਫਿਰ ਉਹ 'ਚ ਪੋਟੈਂਸ਼ੀਅਲ ਆ ਕੰਮ ਕਰਨ ਦਾ ਜ਼ਿਆਦਾ, ਜੇ ਆਲਰੇਡੀ ਬਜ਼ੁਰਗ ਆ ਰਿਹਾ 60 ਸਾਲ ਦਾ 70 ਸਾਲ ਦਾ ਤਾਂ ਕਾਇੰਡ ਆਫ ਇੱਕ ਬਰਡਨ ਆ। ਮੈਂ ਨਹੀਂ ਕਹਿ ਰਿਹਾ ਕਿ ਬਰਡਨ ਹੈਗਾ, ਮੈਂ ਤੁਹਾਨੂੰ ਇਹ ਪੜ੍ਹ ਕੇ ਦੱਸ ਰਿਹਾ ਹੈਗਾ ਕਿ ਯਾਰ ਕਿ ਉਹ ਕਹਿੰਦੇ ਕਿ ਕਿਹੜੀਆਂ ਚੀਜ਼ਾਂ ਦੇਖਣੀ, ਬੰਦੇ ਦੀ ਹੈਲਥ ਦੇਖਣੀ ਹੈ ਕਿ ਹੈਲਦੀ ਬੰਦਾ ਕਿ ਬਿਮਾਰੀ ਲੱਗੀ ਹੋਈ ਹੈ ਉਹਨੂੰ ਕੋਈ, ਫੈਮਿਲੀ ਦਾ ਸਟੇਟਸ ਕੀ ਹੈ ਕਿ ਕੰਮ ਕਰ ਵਾਲੇ ਬਿਜ਼ਨਸ ਵਾਲੇ ਬੰਦੇ ਆ, ਕਾਰੋਬਾਰੀ ਬੰਦੇ ਆ ਕਿ ਕਿੱਦਾਂ, ਕਿ ਬਾਕੀ ਫੈਮਿਲੀ ਦੇ ਵਿੱਚ ਕੀ ਸਟੇਟਸ ਹੈ, ਉਹ ਵੀ ਸਾਰੇ ਫੂਡ ਸਟੈਂਪਾਂ ਲੈਣ ਵਾਲੇ ਆ, ਗਵਰਨਮੈਂਟ ਬੈਨੀਫਿਟ ਲੈਣ ਵਾਲੇ ਆ, ਇਹਨਾਂ ਦੇ ਐਸੈਟਸ ਕਿੰਨੇ ਆ, ਘਰ ਬਾਰ ਹੈਗਾ ਕਿ ਜਿਹੜੀ ਵੈਲਫੇਅਰ ਹਾਊਸਿੰਗ ਉਹ 'ਚ ਰਹਿੰਦੇ ਆ, ਕੀ ਹਿਸਾਬ ਕਿਤਾਬ, ਰਿਸੋਰਸਿਸ ਕਿੰਨੇ ਉਹਨਾਂ ਕੋਲ, ਪੈਸਾ ਇਹਨਾਂ ਦੀ ਸੇਵਿੰਗ ਕਿੰਨੀ ਆ, ਫਾਈਨੈਂਸ਼ੀਅਲ ਸਟੇਟਸ ਇਹਨਾਂ ਦਾ ਕੀ ਹੈਗਾ। ਇਹਦੇ ਨਾਲ ਨਾਲ ਉਹ ਕਹਿੰਦੇ ਕਿ ਜਿਹੜੀ ਐਜੂਕੇਸ਼ਨ ਸਕਿੱਲ, ਐਜੂਕੇਸ਼ਨ ਅਤੇ ਸਕਿੱਲਸ ਜਿਹੜੀਆਂ ਹੈਗੀਆਂ ਉਹ ਆਪਾਂ ਸਾਰੀਆਂ ਦੇਖਣੀਆਂ, ਕਿ ਬੇਸਿਕਲੀ ਉਹ ਇਹ ਕਹਿੰਦੇ ਕਿ ਆਪਾਂ ਜਿਹੜਾ ਇਮੀਗ੍ਰੈਂਟ ਆ ਉਹਦੀ ਆ ਹਰੇਕ ਚੀਜ਼, ਏਜ, ਹੈਲਥ, ਫੈਮਿਲੀ ਸਟੇਟਸ, ਐਸੈਟਸ, ਜਿਹੜੇ ਐਜੂਕੇਸ਼ਨ ਸਕਿੱਲਸ ਕੀ ਹੈ, ਬੰਦਾ ਆ ਕੇ ਹੁਣ ਜੇ ਕੋਈ ਕੰਮ ਕਰਨ ਵਾਲਾ ਬੰਦਾ ਯੰਗ ਬੰਦਾ ਤਾਂ ਮੋਸਟ ਲਾਈਕਲੀ ਉਹ ਆ ਕੇ ਇੱਥੇ ਕੰਮ ਹੀ ਕਰੂਗਾ, ਰਾਈਟ, ਬਿਲਕੁਲ। ਅਤੇ ਹੁਣ ਇਹਨੂੰ ਇਹ ਬੜੀ ਬਰੋਡ ਜੀ ਉਹਨਾਂ ਨੇ ਟਰਮ ਦੇ ਦਿੱਤੀ, ਇਹਦੇ ਵਿੱਚ ਸਾਨੂੰ ਪਤਾ ਨਹੀਂ ਕਿ ਹੁਣ ਤੁਸੀਂ ਕਹੋ ਕਿ ਜ਼ਰੂਰੀ ਨਹੀਂ ਕਿ ਜਿਹੜੇ ਬੰਦੇ ਨੇ ਐਜੂਕੇਸ਼ਨ ਲਈ ਆ ਕਿ ਉਹ ਹਮੇਸ਼ਾ ਕੰਮ ਹੀ ਕਰਦਾ, ਉਹ ਐਜੂਕੇਸ਼ਨ ਵਾਲਾ ਬੰਦਾ ਵੀ ਵੈਲਫੇਅਰ ਲੈ ਸਕਦਾ, ਅਤੇ ਜਿਹੜਾ ਬੰਦਾ ਜੇ ਕੋਈ ਸਕੂਲ ਐਜੂਕੇਸ਼ਨ ਨਹੀਂ ਹੈਗੀ ਉਹ ਵੀ ਕਾਰੋਬਾਰ ਨੂੰ ਖਿੱਚ ਕੇ ਮਿਲੀਅਨੇਅਰ ਬਣ ਸਕਦਾ, ਰਾਈਟ। ਸੋ ਅਤੇ ਐਫੀਡੈਵਿਟ ਆਫ ਸਪੋਰਟ ਕਿ ਜਿਹੜਾ ਬੰਦਾ ਤੁਹਾਡਾ ਸਪੋਂਸਰ ਬਣ ਰਿਹਾ ਉਹਦੀ ਕਿੱਦਾਂ ਇਨਕਮ ਆ, ਉਹਦੇ ਕਿੰਨੇ ਡਿਪੈਂਡੈਂਟ ਆ, ਠੀਕ ਹੈ। ਅਤੇ ਜਿਹੜੀ ਉਹਨਾਂ ਨੇ ਇਹ ਦੇਖਣਾ ਕਿ ਪਹਿਲਾਂ ਇਸ ਤੋਂ ਪਹਿਲਾਂ ਤੁਸੀਂ ਸਪਲੀਮੈਂਟ ਸੋਸ਼ਲ ਸਿਕਿਉਰਿਟੀ ਇਨਕਮ SSI ਜਿਹਨੂੰ ਕਹਿੰਦੇ ਆ, ਕੈਸ਼ ਅਸਿਸਟੈਂਸ ਫਾਰ ਇਨਕਮ ਮੇਨਟੇਨੈਂਸ ਜਿਹਨੂੰ ਟੈਨਫ ਰਿਲੀਫ ਕਹਿੰਦੇ ਆ, ਸਟੇਟ, ਟ੍ਰਾਈਬਲ, ਟੈਰੀਟੋਰੀਅਲ ਜਾਂ ਲੋਕਲ ਕੈਸ਼ ਬੈਨੀਫਿਟ ਵਗੈਰਾ ਤਾਂ ਨਹੀਂ ਕੋਈ ਲਿਆ, ਜਿਹਨੂੰ ਜਨਰਲ ਅਸਿਸਟੈਂਸ ਕਹਿੰਦੇ ਆ, ਲੌਂਗ ਟਰਮ ਹੋਸਪਿਟਲਾਈਜੇਸ਼ਨ ਤੁਹਾਡੀ ਹੋਈ ਹੋਵੇ ਸਰਕਾਰੀ ਖਰਚੇ ਦੇ ਉੱਤੇ, ਜਿਹੜੇ ਬੈਨੀਫਿਟਸ ਹੈਗੇ ਆ ਕਿ SSI ਇਨਕਮ ਜਿਹੜੀ ਹੋ ਗਈ, ਟੈਨਫ ਹੋ ਗਈ, ਜਨਰਲ ਅਸਿਸਟੈਂਸ ਹੋ ਗਿਆ, ਅਤੇ ਲੌਂਗ ਟਰਮ ਜਿਹੜੀ ਇੰਸਟੀਟਿਊਸ਼ਨਲਾਈਜ਼ ਕੇਅਰ ਆ ਕਿ ਲੰਬੇ ਸਮੇਂ ਲਈ ਤੁਸੀਂ ਵੱਡੀ ਬਿਮਾਰੀ ਲਈ ਤੁਸੀਂ ਕੈਂਸਰ ਕੁੰਸਰ ਹੋ ਗਿਆ ਇੱਦਾਂ ਸਰਕਾਰੀ ਖਰਚੇ ਦੇ ਤੁਸੀਂ ਜੇ ਐਡਮਿਟ ਹੋਏ ਆ ਤਾਂ ਲੌਂਗ ਟਰਮ ਜਿਹੜੀ ਇਲਨੈਸ ਆ ਉਹ ਸਾਰੀਆਂ ਤੁਹਾਡੇ ਅਗੇਂਸਟ ਜਿਹੜੀਆਂ ਜਾਊਗੀਆਂ, ਉਹਨੂੰ ਸਾਰੀ ਨੂੰ ਇਹ ਕੰਸਿਡਰ ਕਰੂਗਾ। ਜਿਹੜੀ ਚੀਜ਼ ਉਹ ਕਹਿੰਦੇ ਆਪਾਂ ਨਹੀਂ ਕੰਸਿਡਰ ਕਰਨੀ ਉਹ ਹੈਗੀ ਆ ਸਪਲੀਮੈਂਟਲ ਨਿਊਟ੍ਰੀਸ਼ਨ ਅਸਿਸਟੈਂਸ ਪ੍ਰੋਗਰਾਮ ਸਨੈਪ, ਪਬਲਿਕ ਹਾਊਸਿੰਗ ਨੂੰ ਨਹੀਂ ਕੰਸਿਡਰ ਕਰਨਾ, ਸਕੂਲ ਦੇ ਜਿਹੜੇ ਲੰਚ ਪ੍ਰੋਗਰਾਮ ਆ ਉਹਨਾਂ ਨੂੰ ਨਹੀਂ ਕੰਸਿਡਰ ਕਰਨਾ, ਅਤੇ ਜਿਹੜੇ ਵੀ ਗਵਰਨਮੈਂਟ ਦੇ ਲੌਂਗ ਟਰਮ ਇੰਸਟੀਟਿਊਸ਼ਨਲ ਪ੍ਰੋਗਰਾਮ ਤੋਂ ਇਲਾਵਾ ਜੇ ਹਸਪਤਾਲ ਦੇ ਕੋਈ ਛੋਟੇ ਮੋਟੇ ਤੁਹਾਡੀ ਐਮਰਜੈਂਸੀ ਆ ਉਹਨੂੰ ਨਹੀਂ ਇਹਨਾਂ ਨੇ ਕੰਸਿਡਰ ਕਰਨਾ। ਸੋ ਬਾਕੀ ਜਿਹੜੀਆਂ ਵੀ ਚੀਜ਼ਾਂ ਤੁਸੀਂ ਗਵਰਨਮੈਂਟ ਤੇ ਡਿਪੈਂਡ ਕਰਦੇ ਹੋ ਉਹ ਸਾਰਾ ਇਹ ਕੰਸਿਡਰ ਹੋਊਗਾ, ਠੀਕ ਹੈ। ਹੁਣ ਪ੍ਰੋਬਲਮ ਇਹ ਹੈ ਕਿ ਇਹ ਰੈਲੀਵੈਂਟ ਕਿੱਦਾਂ ਹੈਗਾ, ਇੱਕ ਤਾਂ ਹੈਗਾ ਜਿਹੜੇ ਫੈਮਿਲੀ ਬੇਸਡ ਵਾਲੇ ਆ ਪੇਰੈਂਟਸ ਉਹਨੂੰ ਕਈਆਂ ਨੂੰ ਇਹ ਇਫੈਕਟ ਕਰੂਗਾ ਕਿ ਜਿਹੜਾ ਆਪਣਾ ਹੀ ਜਿਹਨਾਂ ਦੇ ਆਪਣੇ ਜਵਾਕ ਹੀ ਉਰੇ ਸਿਟੀਜ਼ਨ ਆ ਉਹੀ ਬੈਨੀਫਿਟ ਬੁਨੀਫਿਟ ਲਈ ਜਾਂਦੇ ਆ, ਟੈਕਸ ਨਹੀਂ ਭਰਦੇ, ਉਹ ਕਹਿੰਦੇ ਹੁਣ ਆਪਣੇ ਘਰਦਿਆਂ ਨੂੰ ਬੁਲਾਉਣਾ। ਸੋ ਮੋਸਟ ਲਾਈਕਲੀ ਉਹਨਾਂ ਦਾ ਕੀ ਆ ਕਿ ਉਹ ਕਹਿੰਦੇ ਤੁਸੀਂ ਆਪ ਨਹੀਂ ਕੰਮ ਕਰਦੇ, ਘਰਦੇ ਵੀ ਨਹੀਂ ਤੁਹਾਡੇ ਕੰਮ ਕਰੂਗੇ, ਉਹਨਾਂ ਦੀ ਤਾਂ ਆਲਰੇਡੀ ਉਮਰ ਹੋ ਗਈ, ਰਾਈਟ। ਦੂਜੇ ਦੇ ਵਿੱਚ ਇਹ ਆਊਗਾ ਕਿ ਜਿਹੜਾ ਘਰ ਵਾਲਾ ਘਰ ਵਾਲੀ ਵਾਲੇ ਕੇਸ ਆ ਉਹਦੇ ਵਿੱਚ ਵੀ ਸੇਮ ਸਿਨੈਰੀਓ ਆਊਗਾ, ਅਤੇ ਜਿਹੜੇ ਆਪਣੇ ਜੇ ਸੈਲਮ ਵਾਲਿਆਂ ਦੀ ਗੱਲ ਕਰੀਏ ਤਾਂ ਕੀ ਹੁੰਦਾ ਕਿ ਸੈਲਮ ਵਾਲਾ ਜਿਹੜਾ ਬੰਦਾ ਵਾ ਉਹ ਆਪਣੇ ਬੈਨੀਫਿਟ ਵਗੈਰਾ ਖੁੱਲ੍ਹ ਕੇ ਲੈ ਸਕਦਾ, ਕੋਈ ਪ੍ਰੋਬਲਮ ਨਹੀਂ ਸੈਲਮ ਦੇ ਵਿੱਚ, ਕੋਈ ਪ੍ਰੋਬਲਮ ਨਹੀਂ ਹੈ। ਸੋ ਸਾਨੂੰ ਇਹ ਸਵਾਲ ਬੜਾ ਆਉਂਦਾ ਕਿ ਮੈਂ ਬੈਨੀਫਿਟ ਲਵਾਂ ਕਿ ਨਾ ਲਵਾਂ, ਅਤੇ ਹੁਣ ਗੱਲ ਇਹਦੀ ਸਾਰੀ ਇਹ ਆ ਜਾਂਦੀ ਕਿ ਕੱਲ੍ਹ ਨੂੰ ਤੁਹਾਡਾ ਵਿਆਹ ਜੇ ਹੁੰਦਾ ਤਾਂ ਤੁਸੀਂ ਕਹਿੰਦੇ ਹੋ ਕਿ ਮੈਂ ਸੈਲਮ ਦਾ ਕੇਸ ਛੱਡ ਕੇ ਆਪਣਾ ਹੁਣ ਮੈਂ ਵਿਆਹ ਵਾਲੇ ਕੇਸ ਵਾਲੇ ਪਾਸੇ ਹੋ ਜਾਣਾ। ਸੋ ਉਹਦੇ ਵਿੱਚ ਆਪਾਂ ਕੀ ਦੇਖਣਾ ਕਿ ਜਿਹੜੇ ਬੰਦੇ ਨੇ ਬੈਨੀਫਿਟ ਬੁਨੀਫਿਟ ਲਏ ਆ ਉਹਨੂੰ ਵਿਆਹ ਵਾਲੇ ਕੇਸ ਦੇ ਵਿੱਚ ਉਹਨੂੰ ਪ੍ਰੋਬਲਮ ਆ ਜਾਣੀ ਹੈ। ਸੋ ਇਹ ਆ ਕਿ ਸਭ ਤੋਂ ਪਹਿਲੀ ਗੱਲ ਤਾਂ ਇੱਦਾਂ ਕਿ ਯਾਰ ਜਿਹੜਾ ਬੰਦਾ ਕੰਮ ਕਰ ਸਕਦਾ ਕੰਮ ਕਰੋ, ਆਪਾਂ ਵੀ ਸੇਮ ਲਾਈਨਾਂ 'ਚੋਂ ਆਏ ਹਾਂ, 7-7, 8-8 $ per hour ਤੇ ਕੰਮ ਕੁੰਮ ਕਰਕੇ ਅੱਗੇ ਨਿਕਲੇ ਹਾਂ, ਤਾਂ ਇੱਦਾਂ ਕਿ ਬੰਦੇ ਨੂੰ ਲੋੜ ਹੈ ਨਹੀਂ ਗੀ ਹਰੇਕ ਬੰਦੇ
ਕੋਈ ਸੋਚਦਾ ਕਿ ਬੈਨੀਫਿਟ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਆਪਣਾ ਓਪੀਨੀਅਨ ਸਿੱਧੇ ਇਹ ਹੈ ਕਿ ਬਈ ਯਾਰ ਆਪਣਾ ਦੇਸ਼ ਜਦੋਂ ਛੱਡਿਆ ਕੰਮ ਕਰਨ ਨਿਕਲੇ ਤਾਂ ਕੰਮ ਕਰਨ ਆਇਆ ਕੰਮ ਕਰੋ ਪੈਸੇ ਲਓ ਫ੍ਰੀ ਵਾਲੇ ਪੈਸੇ ਨਾ ਜਾਓ ਭਾਵੇਂ ਤੁਹਾਨੂੰ ਬੈਨੀਫਿਟ ਜਿਹੜਾ ਮਿਲਦਾ ਵੀ ਆ ਤੇ ਸੇਮ ਚੀਜ਼ ਆ ਕਿ ਕੱਲ ਨੂੰ ਜੇ ਤੁਹਾਡਾ ਪਲਾਨ ਬਦਲ ਗਿਆ ਕਿ ਨਹੀਂ ਯਾਰ ਮੇਰਾ ਵਿਆਹ ਹੋ ਗਿਆ ਮੈਂ ਇੱਥੋਂ ਹੁਣ ਪੱਕਾ ਸੱਦਾ ਫਿਰ ਇਹ ਚੀਜ਼ ਆ ਕਿ ਤੁਸੀਂ ਆਪਣਾ ਉਹ ਜਿਹੜੀ ਆਪਸ਼ਨ ਆ ਉਹਨੂੰ ਖਰਾਬ ਕਰ ਸਕਦੇ ਆ ਸੋ ਇੱਦਾਂ ਹੈ ਕਿ ਪਬਲਿਕ ਚਾਰਜ ਵਾਲੇ ਜਿਹੜੇ ਬੈਨੀਫਿਟ ਆ ਤੋਂ ਦੂਰ ਹੀ ਰਹੋ ਵਧੀਆ ਕਿਉਂਕਿ ਇਹ ਹੁਣ ਦਾ ਰੂਲਾ ਕੱਲ ਨੂੰ ਜੇ ਕੋਈ ਦੂਜੀ ਗਵਰਨਮੈਂਟ ਆਉਂਦੀ ਆ ਉਹ ਇਹਨੂੰ ਹੋਰ ਸਟ੍ਰਿਕਟ ਕਰ ਦਿੰਦੀ ਆ ਠੀਕ ਆ ਤੇ ਫਿਰ ਤੁਸੀਂ ਉਹਦੇ ਵਿੱਚ ਜਿਹੜਾ ਉਹ ਫਸੋਗੇ ਜਾ ਕੇ ਮੁੱਲ ਦੇ ਕੇ ਪੂਰੇ ਪੈਸੇ ਦੇ ਕੇ ਉਹ ਲਓ ਇਹ ਹੁਣ ਤੁਸੀਂ ਦੇਖੋ ਵੀ ਇਹ ਤਾਂ ਹੁਣ 2 ਸਾਲ ਰਹਿ ਗਏ ਇਸ ਪ੍ਰਸ਼ਾਸਨ ਦੇ ਵਾਰੀ ਤੁਹਾਡੀ ਪਤਾ ਨਹੀਂ ਕਦੋਂ ਆਉਣੀ ਆ ਕੇਸ ਦੀ ਕਦੋਂ ਮੋਹਰੇ ਜਿਹੜਾ ਉਹ ਜੱਜ ਦੇ ਜਿਹੜਾ ਜਾਊਗਾ ਜਾਂ ਕਦੋਂ ਉਹਨਾਂ ਨੇ ਸੁਣਵਾਈ ਹੋਣੀ ਉਦੋਂ ਤੱਕ ਕੀ ਪਤਾ ਕਿਹੜਾ ਪ੍ਰਸ਼ਾਸਨ ਹੋਣਾ ਤੇ ਕਿਹੜਾ ਰੂਲ ਹੋਣਾ ਆ ਨਾਲੇ ਜਿੱਦਾਂ ਤੁਸੀਂ ਕਿਹਾ ਵੀ ਭਾਈ ਜੇ ਕੰਮ ਕਰ ਸਕਦੇ ਆ ਤੇ ਕਰੋ ਹਾਂ ਇਹ ਵੀ ਨਹੀਂ ਅਸੀਂ ਕਹਿੰਦੇ ਵੀ ਜਿਹਨੂੰ ਜ਼ਰੂਰਤ ਆ ਜਿੱਦਾਂ ਬਿਲਕੁਲ ਹੀ ਨਹੀਂ ਜਿਹੜਾ ਉਹ ਗੁਜ਼ਾਰਾ ਹੋ ਰਿਹਾ ਜਾਂ ਕੋਈ ਡਿਸੇਬਲਡ ਆ ਜਾਂ ਕੁਛ ਇਹ ਆ ਵੀ ਉਹ ਮਦਦ ਨਾ ਲਵੇ ਚਲੋ ਮਦਦ ਦੇ ਲਈ ਉਹ ਪ੍ਰੋਗਰਾਮ ਉਹ ਚੀਜ਼ਾਂ ਦੇ ਲਈ ਜਿਹੜੇ ਉਹ ਬਣੇ ਆ ਪਰ ਹਾਂ ਜਾਣ ਬੁੱਝ ਕੇ ਵੀ ਉਹਨੇ ਵੀ ਲਿਆ ਖੱਬੇ ਵਾਲੇ ਨੇ ਵੀ ਲਿਆ ਸੱਜੇ ਵਾਲੇ ਨੇ ਵੀ ਲਿਆ ਮੈਂ ਕਿਉਂ ਰਹਿ ਜਾਵਾਂ ਮੈਂ ਕਿਉਂ ਨਾ ਸਰਕਾਰ ਦੇ ਉੱਤੇ ਭਾਰ ਜਿਹੜਾ ਉਹ ਪਾਵਾਂ ਇਹ ਧਿਆਨ ਨਾ ਸੁਣਿਓ ਕਈ ਵਾਰੀ ਪੁੱਛਦੇ ਆ ਵੀ ਭਾਈ ਹੁਣ ਤਾਂ ਸਰਕਾਰ ਵਾਲੇ ਪਬਲਿਕ ਚਾਰਜ ਨੂੰ ਮੰਨਦੇ ਨਹੀਂ ਕੀ ਪਤਾ ਅਗਲੀ ਜਦੋਂ ਆਈ ਜੇ ਜਦੋਂ ਵੀ ਆਈ ਉਹਨਾਂ ਨੇ ਉਦੋਂ ਤੱਕ ਕੀ ਕਰਨਾ ਆ ਤੇ ਵਾਰੀ ਤਾਂ ਮਸਲਾ ਤਾਂ ਉਦੋਂ ਹੀ ਹੋਣਾ ਵੀ ਜਦੋਂ ਤੁਸੀਂ ਮੋਹਰੇ ਆ ਉਦੋਂ ਕੀ ਰੂਲ ਆ ਉਹਦੇ ਹਿਸਾਬ ਨਾਲ ਜਿਹੜੀ ਉਸ ਦੇ ਉੱਤੇ ਫੈਸਲਾ ਹੋਣਾ ਆ ਹੁਣ ਜਿਹੜੀਆਂ ਚੇਂਜ ਹੋ ਰਹੀਆਂ 23 ਤਰੀਕ ਤੋਂ ਬਾਅਦ ਦੇ ਵਿੱਚ ਗ੍ਰੀਨ ਕਾਰਡ ਭਰਨ ਦੇ ਲਈ ਜਿਹੜੀਆਂ ਐਪਲੀਕੇਸ਼ਨਸ ਆ ਉਹ ਚੇਂਜ ਹੋਣੀਆਂ 485 ਸੋ ਇਹ ਕੱਲ੍ਹ ਹੀ ਜਿਹੜੀਆਂ ਉਹ ਚੇਂਜ ਇੱਕ ਹਿਸਾਬ ਦੇ ਨਾਲ ਹੋਈਆਂ ਆ ਸੋ ਹੁਣ ਜਿਹੜੇ ਵੀ ਅੱਜ ਤੋਂ ਜਾਂ ਅੱਗੇ ਤੋਂ ਭਰ ਰਹੇ ਆ 23 ਤਰੀਕ ਕਿਉਂਕਿ ਅੱਜ ਆਪਣੇ ਸ਼ਨਿਚਰਵਾਰ ਦਾ ਦਿਨ ਹੋ ਗਿਆ ਆ ਸੋ ਸ਼ੁੱਕਰਵਾਰ ਨੂੰ ਇਹ ਜਿਹੜਾ ਚੇਂਜ ਹੋ ਚੁੱਕਾ ਹੈ ਸੋ ਭਾਈ ਜਿੰਨੇ ਵੀ ਭਰਨਾ ਹੈ ਉਹ ਚੇਂਜ ਕਰਕੇ ਹੀ ਨਵੇਂ ਫਾਰਮ ਦੇ ਵਿੱਚ ਜਿਹੜਾ ਉਹ ਭਰਿਓ ਹੁਣ ਜੇ ਦੇਖਿਆ ਜਾਵੇ ਅਟਾਰਨੀ ਟੇਲ ਕਹਿਣਾ ਜੀ 3-4 ਚੀਜ਼ਾਂ ਹੀ ਉਹਨਾਂ ਨੇ ਛੱਡੀਆਂ ਸਨੈਪ ਪਬਲਿਕ ਹਾਊਸਿੰਗ ਸਕੂਲ ਲੰਚ ਪ੍ਰੋਗਰਾਮ ਇਹਨਾਂ ਚੀਜ਼ਾਂ ਦੇ ਵਿੱਚ ਤਾਂ ਆਪਣੇ ਬੰਦੇ ਵੈਸੇ ਵੀ ਬਹੁਤ ਪਹਿਲਾਂ ਹੀ ਜਿਹੜੇ ਉਹ ਘੱਟ ਹੈਗੇ ਆ ਸੋ ਜਿਹਦਾ ਸਰਦਾ ਹੈ ਉਹ ਤੋਂ ਬਗੈਰ ਜਿਹੜਾ ਉਹ ਸਾਰੀ ਜਿਹੜਾ ਉਹ ਚੱਲੋ ਤੇ ਜੇ ਬਹੁਤ ਜ਼ਿਆਦਾ ਜ਼ਰੂਰਤ ਆ ਫਿਰ ਤਾਂ ਤੁਸੀਂ ਜ਼ਰੂਰ ਕਰ ਲਿਓ ਪਰ ਅਦਰਵਾਈਜ਼ ਪਰਹੇਜ਼ ਕਰਨ ਦੇ ਵਿੱਚ ਹੀ ਜਿਹੜਾ ਉਹ ਫਾਇਦਾ ਹੈਗਾ SSRI ਮੇਰੇ ਖਿਆਲ ਆਪਣੇ ਕਾਫੀ ਲੈਂਦੇ ਆ ਹਸਪਤਾਲਾਂ ਦੇ ਜਿਹੜੇ ਲੰਬੇ ਸਮੇਂ ਜਿਹੜੇ ਇਲਾਜ ਆ ਉਹ ਪਹਿਲਾਂ ਇੰਸ਼ੋਰੈਂਸ ਨਹੀਂ ਲੈਂਦੇ ਕਈ ਬੰਦੇ ਕਿਉਂਕਿ ਇੰਸ਼ੋਰੈਂਸ ਤੁਹਾਡੇ ਪੈਸੇ ਲੱਗਦੇ ਆ ਪ੍ਰੋਬਲਮ ਪੈਂਦੀ ਆ ਉਹਨਾਂ ਨੂੰ ਲੈਣਾ ਪੈਂਦਾ ਮਜਬੂਰੀ ਹੁਣ ਲੱਖਾਂ ਡਾਲਰ ਕਿੰਨੇ ਦੇਣੇ ਆ ਰਾਈਟ ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਆਪਣੀ ਇੰਸ਼ੋਰੈਂਸ ਵਗੈਰਾ ਪ੍ਰੋਪਰ ਜਿਹੜੀ ਔਨ ਪੁਆਇੰਟ ਕਰਾ ਕੇ ਰੱਖੋ ਤਾਂ ਕਿ ਇਦਾਂ ਦੇ ਤੁਸੀਂ ਲੌਂਗ ਟਰਮ ਜਿਹੜੇ ਇੰਸਟੀਟਿਊਸ਼ਨਲ ਕੇਅਰ ਦੇ ਵਿੱਚ ਫਸੋ ਨਾ ਹਾਂ ਹੁਣ ਤੁਸੀਂ ਦੇਖੋ ਕਵਰਡ ਕੈਲੀਫੋਰਨੀਆ ਇਨਕਮ ਬੇਸਡ ਆ ਜੇ ਤੁਹਾਡੀ ਇਨਕਮ ਘੱਟ ਆ ਤੇ ਤੁਹਾਨੂੰ ਉਹਦੇ ਥਰੂ ਪਹਿਲਾਂ ਹੀ ਜਿਹੜੀ ਉਹ ਘੱਟ ਡਾਲਰਾਂ ਦੇ ਉੱਤੇ ਤੁਹਾਨੂੰ ਇੰਸ਼ੋਰੈਂਸ ਜਿਹੜੀ ਉਹ ਮਿਲ ਜਾਣੀ ਆ ਸੋ ਪਲੀਜ਼ ਇਹ ਚੀਜ਼ਾਂ ਦਾ ਜਿਹੜਾ ਉਹ ਧਿਆਨ ਰੱਖੀ